अभी सुन रहे हो चावला न्यूज नेटवर्क टोरंटो CNN टोरंटो। पट साहब वेलकम जी, आपका स्वागत है, सत श्री अकाल। मेरे वालों भी आप ही सारे श्रोतिया के दर्शकों सत श्री अकाल जी। की हाल ठीक ठाक हो? बड़ी कृपा जी, तुसी सुनाओ जी। जी इन्हां दिनां दे विच वतन दे विच ते काफी गहमा गामी हुंदी है, स्टोर बाजार रौनकां भरे हुंदे ने और नज़ारा वखरा जिहा हुंदा, कोई मौसम थोड़ा जिहा बदलिया हुंदा। हां जी, हल्की हल्की ठंड, दुपहरे धुप्पे धुप्प, रात नूं ठंड, किहो जिहा वैदर, किहो जिहा माहौल है? सुनाओ कुछ वतन दी गल पहिलां। मौसम ठीक है जी, मिठा मिठा मौसम आ। इस मौसम दे विच फिर जिहड़े साडे हैगे ने डेंगू दे मरीज पहली मंजिल ते हो, कोई गल नहीं, पानी साफ ते बहिंदा, साफ पानी बिलकुल रहण दे थोड़े किते। अच्छा, साफ पानी ते बहिंदा है? हां जी, गंद तो बचा रखदा अपने आप नूं, गंदी चीज ते नहीं जांदा ते पानी साफ ते पैंदा। बचाओ दे विच बचाओ है जी, जे जा रहे हो वतन जां वतन जाण दे नाल अपने भैण भरावां नूं वी सुचेत करना साडा फर्ज है। श्रोमणी कमेटी दा प्रधान ते होर अहुदेदारां दी चोण लई हुण जनरल अजलास हुंदा है, नवंबर महीने च हुंदा है, ऐरकी कदों हो रहा? हरियाणा कमेटी विरुद्ध सुप्रीम कोर्ट श्रोमणी कमेटी ने कीती पिटीशन दायर, की कहना चाहोगे? पहली गल तो यह है कि जिहड़ा श्रोमणी कमेटी का जनरल अजलास आ, जिहड़ी प्रधान दी अहुदेदारां दी एडजेक्टिव की चोण की जाती, वह पहली अक्तूबर तो लैके 30 अक्तूबर तक एक्ट के मुताबिक होनी होंदी। आम तौर पर यह दिसंबर नवंबर के आखिरी हफ्ते 27, 28, 29, 30 होंगे। एक बार बार होया, लेकिन यह मेरे ख्याल क्योंकि शायद कोई खतरा पैदा हो गया कि ऐतकी 9 नवंबर कर रहे, 9 नवंबर तो पहला अज आपकी प्राप्तियां दसिया कि 600 व्यक्तियों अज हूं तक असी एक साल के पहली दसंबर तो लैके 30 सितंबर तक इन्हें व्यक्तियों SGPC अमृत छका चुकी। बड़ी चंगी गल है, बहुत चंगी गल, जे योजे बंद नौकरी अमृत छका लिया पूछेंगे, जे तुसी सिखाया तो दमदी भी टकसाल बैठी आ, खंड की जत्था बैठा वा, बाकी बाबे बैठे उन्होंने सारा देखो जोखा तो करो कि जे असी पिछला नोखा जेखा कर लीए तो मेरे ख्याल हुण तक 20,000 बंदे अमर छक चुके होने। साडी जिहड़ी फिर 20,000 नहीं 20 करोड़, सर 20 करोड़ मैं वही कहन लगा सीगा, लेकिन जिहड़ी साडी गिणती है वह तो 3 करोड़। जे इन्हें छक चुके हैं तो फिर बाकी किथे चलेगी? इस करके प्रधान साहब ने जी अपनी प्राप्ति एक साल की वह दस दिती है कि 1 दिसंबर तो लैके 30 सितंबर तक असी जरा वा 61,700 बंद अमृत छका चुके हैं, बाकी होर भी प्राप्ति दसिया उन्होंने। लेकिन इस इजलास 9 तरीक इजलास कौन का मतलब यह है कि इस वे जी कुछ संकट के बदल मटा रहे, क्योंकि जेडे दो मीटिंग कर इजलास नहीं, दो मीटिंग बकायदा तौर पर मैंबर दल की उन्होंने 60, 65, 70 मैंबर आए थे, बाकी मैंबर नहीं सी आए। टोटल 170 मैंबर, जो 100 मैंबर गायब है तो फिर गड़बड़ तो कितने कितने हो सकती है ना, पर लगता नहीं गड़बड़ हो। लेकिन हम इजलास की कार्रवाई शुरू हो गई है, अगले हफ्ते तक पता लग जूगा कि कहानी कितने खड़ी है, क्योंकि 21 दिन पहला नोटिस देना होंगे सारे, एजेंडा भेजना होंगे सारे, एजेंडा सा है। इस इजलास बकायदा तौर पर प्रधान जी, सीनियर मीत प्रधान जी, जूनियर मीत प्रधान एक्ट के मुताबिक करना, मैं वो दलित चुना जाता जी, जनरल सैकटरी की 11 मैंबर एडजेक्टिव होंगे, टोटल 15 मैंबर ही एडजेक्ट होंगे, ये को असीम पावर होंगे। ये चोण होंगी है, चोण तो बाद फिर ये साल भर काम करती, हर महीने अपनी मीटिंग करती, उस नवे नवे खर्चे पास करती है, बड़े बड़े काम करते हैं मुड़के उस। लेकिन
ਸ਼੍ਰੋਮਣੀ ਕਮੇਟੀ ਅਜੇ ਵੀ ਪ੍ਰਚਾਰ ਦੇ ਪੱਖੋਂ ਬਹੁਤ ਹੀ ਮੈਂ ਸੋਚਦਾ ਭਾਵੇਂ ਉਹ ਕਹਿੰਦੇ ਵੀ ਅਸੀਂ 61,000 ਬੰਦੇ ਨੂੰ ਵਰਸ਼ ਕਰਤਾ, ਲੇਕਿਨ ਬਹੁਤ ਹੀ ਤਸੱਲੀ ਬਖਸ਼ ਕਾਰਵਾਈ ਨਹੀਂ ਕਰ ਸਕੀ। ਜੀ ਦੂਸਰੀ ਗੱਲ ਕਰਦੇ ਆ ਹਰਿਆਣਾ ਕਮੇਟੀ ਦੀ ਗੱਲ ਕੀਤੀ, ਹਰਿਆਣਾ ਕਮੇਟੀ ਬਣਦੀ ਆ 2014 ਦੇ ਵਿੱਚ, ਤੇ 2014 ਵਿੱਚ ਬਕਾਇਦਾ ਤੌਰ ਤੇ ਇਹਨਾਂ ਦਾ ਇੱਕ ਹਰਭਜਨ ਸਿੰਘ ਮੈਂਬਰ ਹੁੰਦਾ ਵਾ, ਉਹ ਇੱਕ ਕੇਸ ਕਰਦਾ ਸੁਪਰੀਮ ਕੋਰਟ ਦੇ ਵਿੱਚ, ਜਿਹੜਾ ਐਕਟ ਬਣਾਉਂਦਾ ਹੀ ਵੀ ਹਰਿਆਣਾ ਸਰਕਾਰ ਨੂੰ ਚੈਲੰਜ ਕਰਦਾ ਵਾ। 2019 ਦੇ ਵਿੱਚ ਬਕਾਇਦਾ ਤੌਰ ਤੇ SGPC ਨਾਲ ਪਾਰਟੀ ਬਣ ਜਾਂਦੀ ਹੈ, ਅਸੀਂ ਵੀ ਪਾਰਟੀ ਹੈਗੀਆਂ, ਜਦੋਂ ਇਹ ਵੀ ਪਾਰਟੀ ਬਣ ਜਾਂਦੇ ਤੇ ਫਿਰ 22 ਦੇ ਵਿੱਚ ਉਹ ਆ ਜਾਂਦਾ ਸੁਪਰੀਮ ਕੋਰਟ ਦਾ ਹੁਕਮ, 22 ਸਟੇਟ ਨੂੰ ਅਧਿਕਾਰ ਆ ਵੀ ਉਹ ਆਪਣਾ ਐਕਟ ਵੱਖਰਾ ਗੁਰਦੁਆਰਾ ਐਕਟ ਬਣਾ ਸਕਦਾ। ਜੇ ਸੁਪਰੀਮ ਕੋਰਟ ਨੇ ਕਹਿਤਾ ਬਾਕੀ ਫਿਰ ਗਾਹ ਕਿੱਥੇ ਜਾਣਾ ਆਪਾਂ, ਹੁਣ ਪਹਿਲਾਂ ਇਹਨਾਂ ਨੇ ਕਿਹਾ ਰਿਵਿਊ ਪਟੀਸ਼ਨ ਪਾਵਾਂਗੇ, ਨਹੀਂ ਪਾਈ, ਫਿਰ ਕਿਹਾ ਰਿਵਿਊ ਪਟੀਸ਼ਨ ਜਿਹੜੀ ਆ ਉਹ ਕੇਂਦਰ ਸਰਕਾਰ ਪਾਵੇ ਕਿ ਐਕਟ ਉਹਨਾਂ ਦੇ ਕੋਲੇ, ਪਰ ਹੁਣ ਇਹਨਾਂ ਨੇ ਕੀਤਾ ਕੱਲ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਨੇ ਆਪਣੇ ਵੱਲੋਂ ਰਿਵਿਊ ਪਟੀਸ਼ਨ ਪਾਤੀ ਆ, ਤੇ ਜਿਹੜੇ ਹਰਭਜਨ ਸਿੰਘ ਸੀ ਉਹਨਾਂ ਵੱਲੋਂ ਅੱਜ ਪਾਤੀ ਆ। ਰਿਵਿਊ ਪਟੀਸ਼ਨ ਜਿਹੜੀ ਆ ਜਾਣੀ ਆ, ਜਿਹੜੇ ਪਹਿਲਾਂ ਬੈਂਚ ਨੇ ਸੁਣਿਆ ਕੇਸ, ਜਿਹਨੇ ਫੈਸਲਾ ਸੁਣਿਆ, ਇਹ ਉਸੇ ਕੋਲ ਜਾ ਕੇ ਲੱਗਣੀ, ਉਹਦੇ ਵਿੱਚੋਂ ਇੱਕ ਜੱਜ ਇਸ ਮਹੀਨੇ ਦੇ ਅਖੀਰ ਤੱਕ ਰਿਟਾਇਰ ਹੋ ਰਿਹਾ, ਸ਼ਾਇਦ ਇਹਨਾਂ ਨੂੰ ਆਸ ਆ ਕਿ ਉਹ ਰਿਟਾਇਰ ਹੋਣ ਤੋਂ ਬਾਅਦ ਸਾਨੂੰ ਕੋਈ ਪੱਠੇ ਪੈ ਜਾਣ, ਪਰ ਚਾਂਸ ਬਹੁਤ ਘੱਟ ਨੇ। ਰਿਵਿਊ ਪਟੀਸ਼ਨ ਦੇ ਉੱਤੇ ਇੱਕੋ ਪਟੀਸ਼ਨ ਸੁਣਵਾਈ ਹੋਈ ਆ, ਜਿਹਦੀ ਫੁੱਲ ਬੜਾ ਫੁੱਲ ਸਜ ਦਿੱਤੀ ਗਈ, ਜਿੰਨੀ ਬਣਦੀ ਸੀ ਪੂਰੀ ਦਿੱਤੀ ਗਈ ਨਵਜੋਤ ਸਿੱਧੂ, ਬਾਕੀ ਅੱਜ ਤੱਕ ਪਿਛਲੇ 70 ਸਾਲਾਂ ਦੇ ਵਿੱਚ ਕੋਈ ਰਿਵਿਊ ਪਟੀਸ਼ਨ ਚ ਕੋਈ ਇਹੋ ਜਿਹਾ ਫੈਸਲਾ ਨਹੀਂ ਆਇਆ ਜਿਹੜਾ ਜੱਜਾਂ ਨੇ ਬਦਲਿਆ ਹੋਵੇ। ਜੀ ਪੱਟੀ ਸਾਹਿਬ, ਗੁਰੂ ਦੀ ਗੋਲਕ ਆ, ਚਲੋ ਦੂਜੇ ਸੱਜਣ ਨੇ ਪਤਾ ਨਹੀਂ ਆਪਣੀ ਪਾਕਟ ਚ ਪਾਇਆ ਜਾਂ ਵੀ ਇੱਧਰੋਂ ਉੱਧਰੋਂ ਕੋਈ ਫੜਾਂ ਹੋਈ ਹੈ, ਇੱਥੇ ਗੁਰੂ ਦੀ ਗੋਲਕ ਹੈ, ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਸੁਪਰੀਮ ਕੋਰਟ ਦੇ ਕੋਲ ਹੀ ਗੁਰੂ ਦੀ ਗੋਲਕ ਦੇ ਰਾਹੀਂ ਵਕੀਲਾਂ ਨੂੰ ਖਰਚਾ ਦੇ ਕੇ ਰਿਵਿਊ ਪਟੀਸ਼ਨ ਪਾ ਦਿੱਤੀ ਗਈ ਹੈ, ਚਲੋ ਆ ਗਏ ਦੇਖੀਏ ਹੋਤਾ ਹੈ ਕਿਆ, ਜੋ ਫੈਸਲਾ ਆਵੇਗਾ ਉਹ 'ਤੇ ਆਪਾਂ ਟਿੱਪਣੀ ਕਰਾਂਗੇ ਬਾਅਦ ਦੇ ਵਿੱਚ ਜਾਂ ਖਬਰ ਲਾ ਦੇਵਾਂਗੇ। ਸਰਦਾਰ ਸਿਮਰਜੀਤ ਸਿੰਘ ਮਾਨ ਲਖਨਪੁਰ ਵਿਖੇ ਧਰਨਾ ਲਾ ਕੇ ਬੈਠੇ ਨੇ, ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਗਿਆ, ਖਬਰ ਅਮਨ ਜੀ ਵੀ ਸੁਣਾ ਕੇ ਗਏ ਨੇ, ਬੀਤੀ ਰਾਤ ਵੀ ਗੱਲ ਕੀਤੀ ਸੀ, ਪਰ ਧਰਨਾ ਲਗਾਤਾਰ ਜਾਰੀ ਹੈ, ਇਹ ਵੀ ਪਤਾ ਲੱਗਾ ਕਿ ਮਾਮਲਾ ਅਦਾਲਤ 'ਚ ਪੁੱਜ ਗਿਆ, ਕੀ ਕਹਿਣਾ ਚਾਹੋਗੇ? ਸਰਦਾਰ ਸਿਮਰਜੀਤ ਸਿੰਘ ਮਾਨ ਜਦੋਂ ਜਾਂਦੇ ਨੇ ਲਖਨਪੁਰ, ਜਿਹੜਾ ਇਹਨਾਂ ਦੀ ਚੈੱਕ ਪੋਸਟ, ਉੱਥੇ ਉਹਨਾਂ ਨੂੰ ਰੋਕ ਲਿਆ ਜਾਂਦਾ ਤੇ 144 ਧਰ ਲੱਗੀ ਆ ਤੇ ਐਮਰਜੈਂਸੀ ਲੈ ਕਹਿੰਦੇ ਵਿਖਾ ਦਿਓ ਕਿੱਥੇ ਆਰਡਰ ਹੈਗੇ, ਤੇ ਨਾਲੇ 144 ਲੱਗੀ ਅਸੀਂ ਕੋਈ ਰੈਲੀ ਕਰਨ ਚੱਲੇ ਆ, ਅਸੀਂ ਕੋਈ ਰੌਲਾ ਪਾਉਣ ਚੱਲੇ ਆ, ਸਾਡਾ ਤੇ ਕੰਮ ਇਹ ਆ ਕਿ ਜਿਹੜੇ ਉੱਥੇ ਪੀੜਤ ਨੇ, ਜਿਵੇਂ ਹਿੰਦੂ ਪਰਿਵਾਰ ਪਿੱਛੇ ਜੇ ਮਾਰੇ ਗਏ ਸੀ ਉਹਨਾਂ ਦੇ ਪਰਿਵਾਰਾਂ ਦੇ ਵਿਅਕਤੀ ਸੀ, ਉਹਨਾਂ ਨੂੰ ਜਾ ਕੇ ਅਫਸੋਸ ਕਰਨਾ। ਬਾਕੀ ਸਾਰੀਆਂ ਪਾਰਟੀਆਂ ਦੇ ਸਾਰੇ ਜਿਹੜੇ ਤਬਕੇ ਨੇ ਉਹਨੂੰ ਮਿਲਾਂਗੇ, ਸਾਡੇ ਲੀਡਰ ਨੂੰ ਮਿਲਾਂਗੇ ਜਾ ਕੇ ਉੱਥੇ ਜੀ, ਹਾਲਾਤ ਦਾ ਜਾਇਜ਼ਾ ਲਵਾਂਗੇ ਅਸੀਂ, ਕੋਈ ਲੜਨੀ ਚੱਲਦੇ, ਕੋਈ ਰੈਲੀ ਨੀ ਕਰਨ ਚੱਲੇ ਉੱਥੇ, ਕੋਈ ਲੇਕਿਨ ਉਹ ਕਹਿੰਦੇ ਮੈਂ ਨਾ ਲਾ ਲੂ ਜੀ, ਨਾ ਤੁਸੀਂ ਅੱਗੇ ਨੀ ਜਾ ਸਕਦੇ। ਉੱਥੇ ਬਕਾਇਦਾ ਤੌਰ ਤੇ ਧਰਨਾ ਲੱਗ ਜਾਂਦਾ, ਓਪਨ ਸਮਾਨ ਦੇ ਵਿੱਚ ਥੱਲੇ ਗੱਦੇ ਪਏ ਨੇ, ਉੱਪਰ ਮਾਨਸਾ ਬੈਠੇ ਨੇ, ਧਰਨਾ ਲਾ ਕੇ ਕੱਲ ਦੇ ਬੈਠੇ ਨੇ, ਤੇ ਸ਼ਾਮੀ 4 ਵਜੇ ਇੱਕ ਵਕੀਲ ਨੂੰ ਬੁਲਾਉਂਦੇ, ਵਕੀਲ ਨੂੰ ਕਹਿੰਦੇ ਅਦਾਲਤ ਚ ਕੇਸ ਦਾ, ਹੁਣ ਅਦਾਲਤ ਜੋ ਜਾਊਗਾ ਸੈਸ਼ਨ ਕੋਰਟ ਕੋਲ, ਉਹ ਤੇ ਫਿਰ ਸਟੇਟ ਤੋਂ ਬੁਲਾਏਗਾ ਨਾ, ਦੱਸੋ ਜੀ ਕੀ ਚੱਕਰ ਹੈ। ਵਕੀਲ ਕਹਿੰਦਾ ਵੀ ਇਹ ਸਾਡਾ ਜਿਹੜਾ ਹੈਗਾ ਵਾ ਕਠੂਆ ਡਿਸਟ੍ਰਿਕਟ, ਇੱਥੇ ਨਾ 144 ਹੈ ਨਾ ਕੋਈ ਐਮਰਜੈਂਸੀ ਹੈ, ਜੰਮੂ ਦਾ ਮੈਨੂੰ ਪਤਾ ਨੀ, ਇੱਥੇ ਕੁਛ ਨੀ ਹੈਗਾ, ਤੁਹਾਡੇ ਕੋਲ ਇੰਨੀਆਂ ਫੋਰਸਿਸ ਹੈਗੀਆਂ, ਜੇ ਕਿਤੇ ਇਹ ਗਲਤ ਕੰਮ ਕਰ ਰਹੇ ਤੁਸੀਂ ਉੱਥੇ ਗ੍ਰਿਫਤਾਰ ਨੂੰ ਉੱਥੇ ਵੀ ਕਰ ਸਕਦੇ ਹੋ, ਇੰਨੀ ਤੁਸੀਂ ਉੱਥੇ ਆਰਮੀ ਲਾਈ ਆ, ਉੱਥੇ CRP ਲਾਈ ਆ, ਪੁਲਿਸ ਲਾਈ ਆ, BSF ਲਾਈ, ਜਦੋਂ ਮਰਜ਼ੀ ਗ੍ਰਿਫਤਾਰ ਕਰ ਲਓ ਤੁਸੀਂ, ਹੁਣ ਇਹ ਇੱਥੇ ਬੈਠੇ ਇਹਨਾਂ ਦੇ ਕੋਲ ਇੱਕ ਤਹਿਸੀਲਦਾਰ ਆਉਂਦਾ, ਜਦੋਂ ਤਹਿਸੀਲਦਾਰ ਆਉਂਦਾ ਤੇ ਉਹ ਕਹਿੰਦੇ ਤਹਿਸੀਲਦਾਰ ਸਾਹਿਬ ਤੁਹਾਡੇ ਕੋਲ ਆਪਣਾ ID ਕਾਰਡ ਹੈ, ਮਾਨ ਸਾਹਿਬ ਕਹਿੰਦੇ, ਕਹਿੰਦਾ ਨਹੀਂ ਜੀ, ਜੇ ਤੁਹਾਡੇ ਕੋਲ ID ਕਾਰਡ ਨਹੀਂ ਹੈਗਾ ਤੇ ਫਿਰ ਮੈਂ ਕਿਵੇਂ ਮੰਨ ਲਵਾਂ ਵੀ ਤੁਸੀਂ ਤਹਿਸੀਲਦਾਰ ਹੋ? ਠੀਕ ਹੈ, ਅੱਗੇ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ, ਰਿਟਾਇਰਡ ਪੁਲਿਸ ਅਫਸਰ, ਮੈਂ ਕਿਵੇਂ ਮੰਨ ਲਵਾਂ
ਉਹ ਕਹਿੰਦੇ ਨੇ ਵੀ ਇਹ ਜਿਹੜੀ ਜੰਮੂ ਕਸ਼ਮੀਰ ਆ ਠੀਕ ਹੈ ਤੁਸੀਂ 5 ਅਗਸਤ 2019 ਨੂੰ ਇੱਕ ਸਟੇਟ ਨੂੰ ਤੋੜ ਕੇ ਵਿਸ਼ੇਸ਼ ਅਧਿਕਾਰ ਤੁਹਾਡੇ ਖਤਮ ਕਰਕੇ ਤੁਸੀਂ 2 ਯੂਨੀਅਨ ਟੈਰੀਟਰੀ ਬਣਾਤੀ ਹੈ, ਇੱਕ ਲਦਾਖ ਬਣਾਤੀ, ਇੱਕ ਕਸ਼ਮੀਰ ਜੰਮੂ ਕਸ਼ਮੀਰ ਬਣਾਤੀ, ਕੋਈ ਗੱਲ ਨੀ। ਉਹ ਕਹਿੰਦੇ ਪਹਿਲੀ ਗੱਲ ਤੇ ਮੈਂ ਪਾਰਲੀਮੈਂਟ ਮੈਂਬਰ, ਪਾਰਲੀਮੈਂਟ ਸਹੀ ਗੱਲ, ਦੂਸਰਾ ਮੈਂ ਸੀਨੀਅਰ ਸਿਟੀਜਨ, ਤੇ ਤੀਸਰਾ ਜੇ ਤੁਸੀਂ ਕਹੋ ਵਿਦੇਸ਼ ਜਾਣ ਦੀ ਗੱਲ, ਸਾਊਥ ਏਸ਼ੀਆ ਦੇ ਵਿੱਚ ਮੇਰੇ ਕੋਲ ਜਿਹੜਾ ਡਿਪਲੋਮੈਟਿਕ ਪਾਸਪੋਰਟ ਮੇਰੇ ਕੋਲ ਆ, ਸਾਊਥ ਏਸ਼ੀਆ ਦੇ ਕਿਸੇ ਵੀ ਦੇਸ਼ ਮੈਂ ਬਿਨਾਂ ਵੀਜ਼ੇ ਤੋਂ ਜਾ ਸਕਦਾ, ਤੁਸੀਂ ਮੈਨੂੰ ਕਿਉਂ ਰੋਕ ਸਕਦੇ? ਜੇ ਤੁਸੀਂ ਇਹ ਗੱਲ ਕਹੀ ਨੀ ਤੇ ਮੇਰੇ ਕੋਲ ਸਾਰੇ ਹੱਥ ਲੈ ਗਏ, ਪਰ ਉਹਦੇ ਨਾ ਜੀ ਨਾ ਨਹੀਂ ਜਾ ਸਕਦੇ, ਹੁਕਮ ਜੀ ਉੱਤੋਂ ਕਹਿੰਦੇ ਬੁਲਾਓ ਆਪਣੇ ਡੀਐਮ ਨੂੰ, ਹੁਕਮ ਤੇ ਬੁਲਾਓ ਆਪਣੇ ਡੀਐਮ ਨੂੰ, ਕਰੇ ਸਾਡੇ ਨਾਲ ਗੱਲ, ਕਹਿੰਦਾ ਤੁਸੀਂ ਕੁਛ ਨਾ ਕਰੋ, ਡੀਐਮ ਨੂੰ ਕੋਈ ਇੱਕ ਕਾਗਜ਼ ਤੇ ਲਿਖ ਕੇ ਉੱਤੇ ਮੋਹਰ ਲਾ ਦੇ ਵੀ ਮਾਨ ਨੂੰ ਰੋਕਿਆ ਇੱਥੇ, ਫਿਰ ਮਾਨ ਜਾਣੇ ਤੇ ਸਰਕਾਰ ਜਾਣੇ ਤੇ ਡੀਐਮ ਜਾਣੇ, ਅਸੀਂ ਅੱਗੇ ਬਿਲਕੁਲ ਨੀ ਜਾਵਾਂਗੇ, ਅਸੀਂ ਫਿਰ ਪਾਰਲੀਮੈਂਟ ਜਾਵਾਂਗੇ, ਫਿਰ ਅਸੀਂ ਸੁਪਰੀਮ ਕੋਰਟ ਜਾਵਾਂਗੇ, ਸਾਨੂੰ ਇੱਕ ਸੀਟਾਂ ਗੁੱਥੀ ਵੀ ਸਾਨੂੰ ਦੱਸਿਆ ਜੇ ਵੀ ਜਿਹੜਾ ਕਸ਼ਮੀਰ ਜੰਮੂ ਕਸ਼ਮੀਰ ਆ ਉਹ ਦੂਸਰਾ ਕੰਟਰੀ ਹੈ ਕੋਈ, ਜਿੱਥੇ ਸਾਨੂੰ ਰੋਕਿਆ ਗਿਆ, ਤੇ ਮਾਨ ਸਾਹਿਬ ਹੁਣ ਤੱਕ ਵੀ ਉੱਥੇ ਧਰਨਾ ਲਾ ਕੇ ਬੈਠੇ ਆ, ਤੇ ਉਹਨਾਂ ਦੇ ਵਕੀਲ ਨੇ ਕਿਹਾ ਇਸ ਸੈਸ਼ਨ ਜੱਜ ਕੋਲ ਜਿਹੜੀ ਆਪਣੀ ਅਰਜੀ ਦੇਵਾਂਗੇ ਉਹਦੇ ਤੋਂ ਸੁਣਵਾਈ ਕਿੰਨੀ ਕਰਦੇ ਕਿੰਨੀ ਕਰਦੇ, ਜੇ ਲਿਖ ਕੇ ਦੇ ਦਿੰਦੇ ਤੇ ਫਿਰ ਮੰਦੀ ਹਾਲਤ ਕਾਫੀ ਹੋਣੀ ਚਾਹੀਦੀ ਜੀ। ਇੱਕ ਕਰੇਲਾ ਤੇ ਦੂਜਾ ਨਿੰਮ ਚੜਿਆ, ਉਹ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਪੰਗਾ ਵੇਖੋ ਕਿੱਥੇ ਪਿਆ, ਤੇ ਬਾਬਾ ਬੈਠਾ ਹੋਇਆ ਨਾ ਜੀ ਨੰਗੀ ਛੱਤ ਹੇਠ ਲਾ ਕੇ ਧਰਨਾ, ਵੋਇਸ ਆਫ ਸਿਟੀ 13 ਜੋ ਕਾਨੂੰਨ ਤੋਂ ਵੀ ਜਾਣੂ ਆ ਤੇ ਕਾਨੂੰਨ ਦੀਆਂ ਪੈਂਤੜੀਆਂ ਤੋਂ ਵੀ ਜਾਣੂ ਤੇ ਹੈਵੇ ਭਾਰਤ ਦਾ ਮੈਂਬਰ ਪਾਰਲੀਮੈਂਟ, ਤੇ ਉਹਨਾਂ ਦੇ ਵਕੀਲ ਦੀ ਗੱਲ ਔਰ ਮਾਨ ਸਾਹਿਬ ਨੇ ਤਾਂ ਭਈ ਲਾਇਆ ਹੋਇਆ ਮੋਰਚਾ, ਪਰੰਤੂ ਉਸ ਤੋਂ ਪਹਿਲਾਂ ਇੱਕ ਹੋਰ ਨਸ਼ੇ ਨੇ ਬੁਰਾ ਹਾਲ ਕੀਤਾ ਹੋਇਆ ਨਸ਼ਾ, ਜੇਕਰ ਵੇਖੀਏ ਤਾਂ ਖਬਰਾਂ ਜਦੋਂ ਅਮਨ ਜੀ ਸੁਣਾਉਂਦੇ ਨੇ ਜਾਂ ਪੰਜਾਬ ਤੋਂ ਵੈਸੇ ਕਿਤੇ ਵੀ ਗੱਲਬਾਤ ਕਰਦੇ ਹਾਂ ਤਾਂ ਨਸ਼ੇ ਨੇ ਚਾਰ ਚੁਫੇਰੇ ਤਰਥੱਲੀ ਮਚਾਈ ਹੋਈ ਹੈ। ਸਾਡੇ ਸਰਕਾਰਾਂ ਚੋਣਾਂ ਤੋਂ ਪਹਿਲਾਂ ਰਾਗ ਬੜਾ ਲਾਭਦੀਆਂ ਨੇ ਕਿ ਸਾਨੂੰ ਮੌਕਾ ਦਿਓ, ਸਾਨੂੰ ਮੌਕਾ ਦਿਓ, ਸਾਨੂੰ ਮੌਕਾ ਦਿਓ, ਉਦੋਂ ਅਸੀਂ ਸੋਚ ਲੈਂਦੇ ਹਾਂ ਕਿ ਸ਼ਾਇਦ ਚਲੋ ਇਹਨਾਂ 'ਤੇ ਵਿਸ਼ਵਾਸ ਕਰ ਲਓ ਕਿ ਵਾਕਈ ਹੀ ਕੁਝ ਭਲੇ ਬਾਰੇ ਕੁਝ ਸਮਾਜ ਸੁਧਾਰਨ ਵਾਸਤੇ ਸੋਚ ਰਹੇ ਹੋਣਗੇ, ਕਰਕੇ ਦਿਖਾਉਣਗੇ, ਪਰੰਤੂ ਪੰਚਾਂ ਦਾ ਕਿਆ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ। ਦੋ ਖਬਰਾਂ ਨੇ ਵੱਡੀਆਂ, ਨਸ਼ੇੜੀ ਪਤੀ ਨੇ ਸੱਸ ਸਹੁਰੇ ਬੱਚਿਆਂ ਸਮੇਤ 5 ਵਿਅਕਤੀਆਂ ਨੂੰ ਤੇਲ ਪਾ ਕੇ ਜਿੰਦਾ ਸਾੜਿਆ, ਹੁਣ ਪੁਲਿਸ ਬੜੀ ਮੱਦਭਾਗੀ ਨਿਊਜ਼ ਜੀ। ਔਰ ਜੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਇੱਕ ਪਰਿਵਾਰ ਦੇ 2 ਚਿਰਾਗ ਬੁਝੇ ਨੇ ਜੀ, ਉਹ ਵੀ ਗੱਲ ਕਰਦੇ ਹਾਂ ਜੀ। ਇਹ ਮਹਿਤਪੁਰ ਥਾਣਾ ਜੀ, ਮਹਿਤਪੁਰ ਕਪੂਰਥਲਾ ਚ ਪੈਂਦਾ, ਬੀਤਲ ਪਿੰਡ ਬੀਤਲਾ ਜਿਹੜਾ ਵਾ ਇਹ ਪਿੰਡ ਬੀਤਲਾ ਪਿੰਡ, ਬੀਤਲੇ ਪਿੰਡ ਦੇ ਵਿੱਚ ਬਕਾਇਦਾ ਤੌਰ ਤੇ ਇਹ ਕਾਲੀ ਨਾਂ ਦਾ ਬੰਦਾ ਸੀ, ਇਹ ਨਸ਼ੇ ਕਰਦਾ ਸੀ, ਘਰ ਦੀ ਦੁਖੀ ਹੋ ਕੇ ਆਪਣੇ ਬੱਚੇ ਲੈ ਕੇ, ਦੋਵੇਂ ਬੱਚੇ ਲੈ ਕੇ ਆਪਣੇ ਪੇਕੇ ਘਰ ਆ ਗਈ ਵੀ ਚਲੋ ਮਿਹਨਤ ਮਜ਼ਦੂਰੀ ਕਰਕੇ ਬੱਚੇ ਪਾਲ ਲੂੰਗੀ, ਦਫਾ ਕਰੋ ਇਹਨੂੰ। ਤੇ ਬੀਤੀ ਰਾਤ ਕਾਲੀ ਆਪਣੇ 2 ਹੋਰ ਸਾਥੀਆਂ ਨਾਲ ਆਇਆ, ਆ ਕੇ ਤੇ ਬਕਾਇਦਾ ਤੌਰ ਤੇ ਘਰ ਚ ਐਂਟਰ ਕੀਤਾ ਤੇ ਤੇਲ ਛਿੜਕ ਦਿੱਤਾ, ਉੱਥੇ ਇਹਦਾ ਸੱਸ ਸਹੁਰਾ ਇੱਕ ਬੱਚਾ ਇੱਕ ਬੱਚੀ ਤੇ ਘਰਵਾਲੀ ਸੀ। ਅੱਗ ਲਾਉਣ ਤੋਂ ਬਾਅਦ ਜਿਹੜਾ ਦਰਵਾਜ਼ਾ ਸੀ ਉਹਨੂੰ ਬਾਹਰੋਂ ਖੁੱਲਾ ਲਾ ਦਿੱਤਾ, 5 ਦੇ 5 ਝੁਰਸ ਕੇ ਜਦੋਂ ਉੱਥੇ ਕੋਈ ਰੌਲਾਪਾ ਪਿਆ, ਲੋਕਾਂ ਨੇ ਬੂਹਾ ਬਾਹਲਾ ਖੋਲਿਆ ਕੱਢਿਆ, ਲੇਕਿਨ ਉਹਨਾਂ ਦੇ ਵਿੱਚੋਂ ਉਮੀਦ ਚਾਰ ਹਮੇਸ਼ਾ ਖਤਮ ਹੋ ਗਈ, ਇੱਕ ਉਹ ਵੀ ਜਰਾ ਜਿੰਨਾ ਸੁਰੱਖਿਆ ਬਚਣਾ ਨੀ ਹੁੰਦਾ। 3 ਬੰਦੇ ਆਏ ਨੇ ਲੜਕਾਰੇ ਮਾਰਦੇ ਗਏ ਤੇ ਮੁੜ ਕੇ ਫਿਰ ਪਤਾ ਲੱਗਾ ਵੀ ਪੁਲਿਸ ਨੇ ਮੁਕਦਮਾ ਦਰਜ ਕਰਕੇ 3 ਦੇ ਵਿੱਚੋਂ 1 ਫੜ ਲਿਆ, 2 ਜੇ ਖੰਡੋਣੇ ਬਾਕੀ, ਤੁਸੀਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਵੀ ਲਾ ਦੇ ਜੋ ਮਰਜ਼ੀ ਕਰ ਲਓ, ਲੇਕਿਨ ਉਹਨਾਂ ਬੱਚਿਆਂ ਵਿਚਾਰਿਆਂ ਨੇ ਕੀ ਕਸੂਰ ਸੀ, ਉਹਨਾਂ ਕੀ ਗੁਨਾਹ ਕਰ ਮਸਾਲੀ ਸਿਰ ਤੇ ਹੋਈ ਨਾ ਫਾਂਸੀ ਲਾ ਦੇ, ਇਹਦੇ ਬਾਅਦ ਕੀ ਕਰਾਂਗੇ ਆਪਣੇ। ਲੇਕਿਨ ਇਹ ਮੰਦਭਾਗੀ ਗੱਲ ਇੱਕ ਪਾਸੇ ਸਾਡੇ
ਸਰਕਾਰਾਂ ਕਹਿੰਦੀਆਂ ਜੀ ਲਓ ਜੀ ਰਿਸ਼ਵਤ ਖਤਮ ਕਰਤੀ ਹੈ, ਨਸ਼ਾ ਖਤਮ ਕਰਤਾ, ਨਸ਼ੇ ਆ ਕਿੱਥੋਂ ਨੇ। ਅੰਮ੍ਰਿਤਸਰ ਦੀ ਕੱਲ ਘਟਨਾ ਬਗੀ ਆ, ਤੁਸੀਂ ਵੇਖਿਆ ਹੀ ਜਾਣਦੇ ਹੋ, ਬੜਾ ਮਹੱਤਵਪੂਰਨ ਏਰੀਆ। ਕਟੜਾ ਬੱਗੀਆਂ ਦੇ ਵਿੱਚ ਇੱਕ ਕਾਲੂ ਨਾਂ ਦਾ ਵਿਅਕਤੀ ਸੀ, ਮੁੰਡਾ ਸੀ, ਉਹ ਗਲਤ ਫੈਸਲੀ ਪੈ ਗਿਆ, ਨਸ਼ੇ ਕਰਨ ਲੱਗ ਪਿਆ। ਮੁੜਕੇ ਨਸ਼ੇ ਕਰਨ ਵਾਸਤੇ ਪੈਸੇ ਨਹੀਂ ਹੈਗੇ, ਫਿਰ ਨਸ਼ਾ ਵੇਚਣ ਲੱਗ ਪਿਆ। ਜਦੋਂ ਨਸ਼ਾ ਵੇਚਣ ਲੱਗ ਪਿਆ ਤੇ ਫਿਰ ਪੁਲਿਸ ਦੇ ਕਾਬੂ ਹੋ ਗਿਆ, ਪੁਲਿਸ ਨੇ ਚੁੱਕ ਕੇ ਜੇਲ੍ਹ ਸੁੱਟ ਦਿੱਤਾ। ਹੁਣ ਨਸ਼ਾ ਇੰਨਾ ਕੁ ਖਰਚ ਕਰ ਚੁੱਕਾ ਸੀ ਕਿ ਇਹਨੂੰ ਉੱਥੇ ਹੌਸਪਿਟਲ ਐਡਮਿਟ ਕਰਾਉਣਾ ਪਿਆ, ਜੇਲ ਦਾ ਸੀ ਕਿ ਕੌਣ ਸੇ ਪਾਰ ਕਰਦਾ, ਕੀ ਕਰਨੀ ਕਿਸੇ ਨੀ ਕਰਨੀ, ਕਿਆ ਪਿਆਰ ਦੇ ਕੋਈ ਗੱਲ ਨੀ। ਜਾਜੀ ਸਿੱਧ ਵਿਗੜੀ ਚੁੱਕ ਕੇ ਗੁਰੂ ਨਾਨਕ ਹੌਸਪਿਟਲ ਐਡਮਿਟ ਕਰਾਤਾ, ਉੱਥੇ ਫਤਿਹ ਬੋਲ ਗਏ। 21 ਸਾਲ ਦੀ ਉਮਰ ਸਾਡੀ ਮੁੰਡੇ, ਛੋਟਾ ਭਰਾ ਵੱਡੇ ਨੂੰ ਵੇਖ ਕੇ ਵੀ ਨਸ਼ੇ ਲੱਗ ਗਿਆ, ਇਹਨੂੰ ਲਾਂਬੂ ਲਾਇਆ, ਲਾ ਕੇ ਘਰ ਨੀ ਮੁੜੇ, ਜੇ ਸੁਨੇਹਾ ਆ ਗਿਆ ਵੀ 19 ਸਾਲਾ ਮੁੰਡਾ ਵੀ ਜਿਹੜਾ ਓਵਰਡੋਜ਼ ਦਾ ਮਾਰਿਆ। ਜਦੋਂ ਬਜ਼ੁਰਗਾਂ ਦੇ ਮੋਢਿਆਂ ਤੇ ਬੱਚਿਆਂ ਦੀ ਲਾਸ਼ਾਂ ਜਾਣਗੀਆਂ ਤੇ ਫਿਰ ਸਮਾਜ ਚ ਭਲਾ ਕਿੱਥੇ ਹੋ। ਬਿਲਕੁਲ ਜੀ, ਬਜ਼ੁਰਗਾਂ ਦੀ ਡੰਗੋਰੀ, ਬੱਚੇ ਕਹਿੰਦੇ ਬਸਰੀ ਡੰਗੋਰੀ ਹੁੰਦੀ, ਬੁੱਢੇ ਦੀ ਡੰਗੋਰੀ ਹੁੰਦੀ, ਬੱਚੇ ਦੀ ਕੋਈ ਗੱਲ ਸੰਭਾਲ ਲੈਣਗੇ ਸਾਨੂੰ। ਜੇ ਬੱਚੇ ਹੀ ਹੋਣੇ ਸੱਚ ਤੁਰਕੇ ਤੇ ਕੀ ਕਰੋਗੇ ਤੁਸੀਂ। ਪੰਜਾਬ ਦੇ ਵਿੱਚੋਂ ਕੁਛ ਡਰੇਨ ਬਿਨ ਹੋ ਰਿਹਾ, ਜੇ ਕੋਈ ਚਾਰ ਪੈਸੇ ਹੋਊ ਤੇ ਵਿਦੇਸ਼ਾਂ ਨੂੰ ਭੱਜ ਰਿਹਾ। ਚਾਵਲਾ ਸਾਹਿਬ, ਸਬ ਇੰਸਪੈਕਟਰ ਦੀ ਭਰਤੀ ਸੀਗੀ, 28% ਮੁੰਡੇ ਗਏ ਹੀ ਨੀ ਉੱਥੇ ਐਗਜ਼ਾਮ ਦੇਣ ਵਾਸਤੇ, ਇਹਨਾਂ ਪਤਾ ਹੀ ਕੀਤਾ ਸੀ 28%। ਜਦੋਂ ਪਤਾ ਕੀਤਾ ਉਹ ਕਹਿੰਦੇ ਉਹ ਤੇ ਵਿਦੇਸ਼ ਜਾ ਚੁੱਕੇ ਨੇ। ਜੇਕਰ ਸਬ ਇੰਸਪੈਕਟਰ ਦੀ ਭਰਤੀ ਲਈ ਬਾਹਰ ਆ ਗਏ ਨੇ, ਐਪਲੀਕੇਸ਼ਨ ਦਿੱਤੀਆਂ ਨੇ ਉਸ ਵਕਤ, ਨਹੀਂ ਐਪਲੀਕੇਸ਼ਨਾਂ ਸਮਾਂ ਲੱਗਾ, ਤੇ ਹੁਣ ਜੇ ਉਹਨਾਂ ਦੀ ਥਾਂ ਤੇ ਕੋਈ ਬਾਹਰੋਂ ਆ ਕੇ ਭਰਤੀ ਹੁੰਦਾ ਤੇ ਫੇਰ ਆਪਾਂ ਦੋਸ਼ੀ ਕਿਹਨੂੰ ਕਰਾਰ ਦੇਵਾਂਗੇ। ਬੱਚੇ ਨਹੀਂ ਜਾਂਦੇ ਤੇ ਫਿਰ ਉਹਨਾਂ ਨੂੰ ਲੋੜ ਵੀ ਹੈ, ਜੇ ਲੋੜ ਵਾ ਤੇ ਭਰਤੀ ਤੇ ਕਰਨੀ ਆ ਨਾ। ਚਲੋ, ਮੇਰੇ ਕੋਲ 2 ਸਵਾਲ ਨੇ, ਮਿੰਟ ਨੇ 6 ਤੇ 4 ਮਿੰਟ ਚ ਆਪਾਂ ਜਵਾਬ ਦੇਣਾ। ਸਿੰਚਾਈ ਘੁਟਾਲੇ ਦੇ ਵਿੱਚ ਤੁਹਾਡੇ ਸਾਬਕਾ DC ਰਹਿ ਚੁੱਕੇ ਨੇ, ਹਾਂਜੀ, ਸਰਦਾਰ ਕਾਹਨ ਸਿੰਘ ਪੰਨੂ, ਸਾਬਕਾ ਸੈਕਟਰੀ ਵਿਜੀਲੈਂਸ ਨੇ ਪਤਾ ਲੱਗਾ ਗ੍ਰਿਲ ਕੀਤਾ ਉਹਨਾਂ ਨੂੰ, ਔਰ ਸਿਸੋਦੀਆ ਦੀ ਵੀ ਗੱਲ ਕਰਾਂਗੇ, ਕੀ ਕਹਿਣਾ ਚਾਹੋਗੇ? ਜਿਹੜੀ ਵਿਜੀਲੈਂਸ ਦੀ ਗੱਲ ਕਰਦੇ ਹਾਂ ਜੀ, ਵਿਜੀਲੈਂਸ ਨੇ ਬਕਾਇਦਾ ਤੌਰ ਤੇ ਉਹਨਾਂ ਨੂੰ ਅੱਜ ਕਾਫੀ ਦੇਰ ਗੱਲ ਕੀਤਾ, ਮੁੜ ਕੇ 4 ਵਜੇ ਫਿਰ ਬੁਲਾ ਲਿਆ ਸੀ। ਲੇਕਿਨ ਉਹਨਾਂ ਨੇ ਇੱਕ ਗੱਲ ਕਹੀ ਆ ਕੇ ਬਾਹਰ ਅੱਗੇ ਇੰਨੀ ਗੱਲ ਕਹੀ ਆ ਵੀ ਮੇਰੀ 32 ਸਾਲ ਦੀ ਨੌਕਰੀ ਆ, ਮੈਂ ਇੱਕ ਪੈਸੇ ਦਾ ਰਵਾਦਾਰ ਨੀ, ਮੇਰੇ ਕੋਲ ਡਾਕੂਮੈਂਟਸ ਮੰਗੇ, ਮੈਂ ਸਾਰੇ ਪ੍ਰੋਵਾਈਡ ਕਰਾਂਗਾ। ਅਸੀਂ ਅੱਗੇ ਵੀ ਗੱਲ ਕੀਤੀ ਸੀ ਕਿ ਜੇ ਕਾਹਨ ਸਿੰਘ ਪੰਨੂ ਵਾਲੇ ਵਰਗਿਆਂ ਦੇ ਉੱਤੇ ਇਹੋ ਜਿਹੇ ਦੋਸ਼ ਲੱਗਦੇ ਆ ਜਾਂ ਉਹ ਇਹੋ ਜਿਹੀ ਗੱਲ ਸਾਬਤ ਹੁੰਦੀ ਆ ਤੇ ਫਿਰ ਤੇ ਪੰਜਾਬ ਦਾ ਵਾਰਸ ਕੋਈ ਨੀ ਹੈ। ਕਾਹਨ ਸਿੰਘ ਪੰਨੂ ਦੇ ਦਫ਼ਤਰ ਚਲ ਜਾਓ, ਉਹਦੇ ਘਰ ਚਲ ਜਾਓ, ਤੁਹਾਨੂੰ ਉੱਥੇ ਭਗਤ ਸਿੰਘ ਦੀ ਤਸਵੀਰ ਦਿਸੇਗੀ, ਨਾ ਕਿਸੇ ਗੁਰੂ ਜੀ ਨਾ ਕਿਸੇ ਪੀਰ ਦੀ, ਉਹ ਭਗਤ ਸਿੰਘ ਦੀਆਂ ਲਾਈਨਾਂ ਚੱਲਦਾ ਸੀ, ਬੜਾ ਮਿਹਨਤੀ ਅਫਸਰ, ਬਹੁਤ ਮਿਹਨਤੀ। ਤੇ ਬਾਦਲ ਸਾਹਿਬ ਨੇ ਜਦੋਂ ਇਹਨੂੰ DC ਲਾਇਆ ਸੀ ਨਾ ਅੰਮ੍ਰਿਤਸਰ ਦਾ, ਤੇ ਮਜੀਠੇ ਹੋਰੀ ਬੜੇ ਕੁੜਦੇ ਹੁੰਦੇ ਸੀ ਵੀ ਸੁਣਦਾ ਨੀ ਸਾਡੀ, ਗਲਤ ਕੰਮ ਕਿਉਂ ਕਰੇ। ਜਾ ਕੇ ਸੁਖਬੀਰ ਨੂੰ ਲੈ ਕੇ ਨਾਲ ਮਿਲੇ ਸੀ, ਬਾਦਲ ਸਾਹਿਬ ਨੂੰ DC ਨੂੰ ਸਮਝਾਓ ਜੀ, ਉਹਨਾਂ ਯਾਰ ਇੱਕ ਮੈਂ ਆਪਣਾ DC ਲਿਆ, ਬਾਕੀ ਸਾਰੇ ਤੁਹਾਡੇ ਲੱਗੇ, ਅਜੇ ਵੀ ਤੁਸੀਂ ਭੁੱਖੀ ਜਾਂਦੇ ਹੋ। DC ਸਾਹਿਬ ਉਹ ਤਾਂ ਬੜੇ ਜਵਾਬ ਸੀਗਾ, ਉਹਨਾਂ ਨੂੰ ਪਤਾ ਸੀ ਬਾਦਲ ਸਾਹਿਬ ਨੂੰ ਇਹ ਬੰਦਾ ਕੰਮ ਕਰਨ ਵਾਲਾ। ਤੇ ਜੇ ਕਾਹਨ ਸਿੰਘ ਪੰਨੂ ਤੇ ਇਹ ਇਲਜ਼ਾਮ ਸਾਬਤ ਹੋ ਜਾਂਦੇ ਤੇ ਫਿਰ ਪੰਜਾਬ ਦਾ ਰੱਬ ਹੀ ਰਾਖਾ ਜੀ, ਫਿਰ ਕੋਈ ਗੱਲ ਨੀ ਬਣਨੀ ਪੰਜਾਬ ਦੇ ਵਿੱਚ। ਇਰੀਗੇਸ਼ਨ ਘੁਟਾਲਾ ਜਿਹੜਾ 1,000 ਕਰੋੜ ਰੁਪਏ ਦਾ ਘੁਟਾਲਾ ਵਾ, ਜਿਹਦੇ ਵਿੱਚ KBS ਸਿੱਧੂ ਦਾ ਵੀ ਨਾਂ ਹੁੰਦਾ ਤੇ ਸੁਰੇਸ਼ ਕੁਮਾਰ ਦਾ ਨਾਮ ਵੀ ਹੁੰਦਾ, ਜਿਹੜਾ ਕੈਪਟਨ ਦਾ ਖਾਸਮਗਾ ਤੇ ਬਾਦਲ ਦਾ ਖਾਸਮਗਾ ਹੁੰਦਾ ਸੀ ਜੀ। ਚਲੋ, ਭਗਤ ਸਿੰਘ ਦੀ ਸਾਰੇ ਹੁਣ ISSF ਰਿਟਾਇਰ ਹੋ ਚੁੱਕੇ ਨੇ ਜੀ। ਭਗਤ ਸਿੰਘ ਦੀ ਗੱਲ ਕੀਤੀ ਆ ਤਾਂ ਬਾਕੀ ਡਿਟੇਲ ਚ ਰਾਤ ਨੂੰ ਕਰ ਲਾਂਗੇ। ਸਿਸੋਦੀਆ ਇੱਕ ਵਾਰੀ ਫਿਰ ਤੋਂ CBI ਦੇ ਅੱਗੇ ਪੇਸ਼ ਹੋਏ ਨੇ,
कई घंटे तक पुछ पड़ताल सतेंद्र जैन ते ससोदिया नूं केजरीवाल साहब ने अज दे भगत सिंह दस्या है। चावला साहब थोड़े मिंट पत लग जाना जब दस दस देते चलो ला लो फिर ससोदिया साहब मैं नंबर दे दना री जे आउट ऑफ रेंज हो जो 641-741-1919 641-741-1919 ਰਾਤੀ ਵੀ 15 20 ਮਿੰਟ ਤੁਸੀਂ ਵੱਧ ਲਾਇਆ ਸੀ ਹੁਣ ਵੀ ਲਾ ਹੀ ਲਓ ਵੇਖੀ ਜੋ ਕਰ ਲਓ ਰਾਂਝਾ ਦਾ ਜੀ ਲੱਗਾ ਕਿੱਥੇ ਰਾਮ ਰਾਮ ਦੇ ਕਿੱਥੇ ਟੈਂਟ ਜੀ ਜੀ ਕਿੱਥੇ ਭਗਤ ਸਿੰਘ ਤੇ ਇਹ ਆਹਾਂ ਭਗਤ ਸਿੰਘ ਦੀ ਤਿੰਨ ਭੈਣਾਂ ਤੇ ਪੰਜ ਭਰਾ ਸੀਗੇ ਵੱਡਾ ਪਰਿਵਾਰ ਸੀਗਾ ਚਾਚੇ ਦੀ ਜਿਹੜੀ ਡੈਥ ਵਗੈਰਾ ਤੌਰ ਤੇ ਜੇਲ੍ਹ ਚ ਹੋਈ ਸੀ ਇਸੇ ਆਜ਼ਾਦੀ ਦੀ ਖਾਤਰ ਜੀ ਤੇ ਚਾਚੀ ਆਉਂਦੀ ਸੀ ਤੇ ਭਗਤ ਸਿੰਘ ਇਹਨਾਂ ਦਾ ਚਾਚੀ ਮੈਂ ਬੰਦੂਕਾਂ ਬੀਜਿਆ ਬੰਦੂਕਾਂ ਬੀਜ ਕੇ ਆਇਆ ਮੈਂ ਕੋਈ ਨੀ ਉੱਗ ਜਾਣਗੀਆਂ ਆਪਾਂ ਬਦਲਾ ਲਵਾਂਗੇ ਇਹਨਾਂ ਕੋਲ ਤੇ ਭਗਤ ਸਿੰਘ ਦੀ ਜਿੰਨੀ ਕੁਰਬਾਨੀ ਸੀ ਕਰਕੇ ਤੇ ਹੋਰ ਪਹਿਲਾਂ ਇਹ ਕਹਿੰਦੇ ਅੱਜ ਦੇ ਭਗਤ ਸਿੰਘ ਨੇ ਜੀ ਹੁਣ ਅੱਜ ਦੇ ਭਗਤ ਸਿੰਘ ਦੀ ਕੈਟਾਗਰੀ ਸੁਣੀ ਮੇਰੇ ਕੋਲ ਮੈਂ ਜਲਦੀ ਤੇ ਮਿਲੂੰਗਾ ਇਸ ਕਰਕੇ ਵੀ ਟਾਈਮ ਥੋੜਾ ਵਾ ਇਹਨਾਂ ਦਾ ਸਤਿੰਦਰ ਜੈਨ ਭਗਤ ਸਿੰਘ ਜਿਹੜਾ ਵਾ ਉਹ ਮਨੀ ਲਾਂਡਰਿੰਗ ਕੇਸ ਦੇ ਜੇਲ੍ਹ ਦੇ ਵਿੱਚ ਆ ਭਗਤ ਸਿੰਘ ਤੇ ਇਹੋ ਜਿਹਾ ਕੇਸ ਆ ਸੀ ਬਈ ਇਹਨਾਂ ਦਾ ਅਸੀਮ ਮੁਹੰਮਦ ਖਾਨ 6,00,000 ਰਿਸ਼ਵਤ ਇਹਨਾਂ ਫੜਿਆ ਗਿਆ ਕੀ ਉਹ ਭਗਤ ਸਿੰਘ ਕਹਿ ਦੇ ਸਕਦਾ ਵਾ ਜਤਿੰਦਰ ਤੋਮਰ ਇਹਨਾਂ ਦਾ ਇੱਕ MLA ਹੁੰਦਾ ਸੀ ਮੰਤਰੀ ਸ਼ਦ ਬਣਾਇਆ ਸੀ ਉਹਨੂੰ ਉਹਦੇ ਤੇ ਬਕਾਇਦਾ ਤੌਰ ਤੇ ਫਰਜ਼ੀ ਡਿਗਰੀ ਦਾ ਕੇਸ ਬਣਿਆ ਸੀ ਇਹਨਾਂ ਦਾ ਸੰਦੀਪ ਕੁਮਾਰ ਜਿਹਦੇ ਤੇ ਰੇਪ ਚਾਰਜ ਲੱਗੇ ਸੀ ਇਹਨਾਂ ਦਾ ਵਿਜੇ ਸਿੰਘ ਦਾ ਪੰਜਾਬ ਦਾ ਉਹ ਸਾਰਿਆਂ ਦੇ ਸਾਹਮਣੇ ਦੇ ਵਿੱਚ ਦੱਸਣ ਦੀ ਲੋੜ ਨਹੀਂ ਹੈਗੀ ਜੇਲ੍ਹ ਚ ਵੀ ਰਿਹਾ ਸਭ ਕੁਛ ਹੈ ਤੇ ਅੱਜ ਉਹੀ ਸਿੰਗਲਾ ਜਿਹੜਾ ਵਾ ਉਹ ਇਹਨਾਂ ਦੀਆਂ ਸਟੇਜਾਂ ਤੇ ਵੀ ਗੱਜਦਾ ਤੇ ਮੀਡੀਆ ਤੇ ਵੀ ਜਾਂਦਾ ਆਹੋ ਸੋਮਨਾਥ ਭਾਰਤੀ ਆਪਣੀ ਪਤਨੀ ਦੀ ਜਿਹੜੀ ਕੁੱਟਮਾਰ ਕਰਨ ਦੇ ਕੇਸ ਦੇ ਵਿੱਚ ਜਿਹੜਾ ਸੀ ਤੇ ਪਰਚਾ ਦਰਜ ਹੋਇਆ ਸੀ ਅਮਾਨੁੱਲਾ ਖਾਂ ਸਾਰੇ ਦੀ ਪਤਨੀ ਨੂੰ ਪਤਨੀ ਨੂੰ ਛੇੜਨ ਦਾ ਦੋਸ਼ੀ ਬਣਿਆ ਸੀ ਪ੍ਰਕਾਸ਼ ਜਾਵੜੇਕਰ ਇੱਕ 53 ਸਾਲਾ ਮਹਿਲਾ ਨੇ ਬਰਸ ਲੁਕੀ ਕੀਤੀ ਸੀ ਤਾਹਿਰ ਹੁਸੈਨ ਅੰਕਿਤ IB ਹੱਤਿਆ ਕਾਂਡ ਜਿਹੜਾ ਸੀ ਇਹ ਬੰਦਾ ਦੋਸ਼ੀ ਸੀ ਕੀ ਇਹ ਭਗਤ ਸਿੰਘ ਹੋ ਸਕਦੇ ਨੇ ਤੁਸੀਂ ਭਗਤ ਸਿੰਘ ਕਹਿੰਦੇ ਹੋ ਕੀ ਹੋਇਆ ਜੇ ਤੁਸੀਂ 4 ਸਕੂਲ ਬਣਾਤੇ 4 ਹਸਪਿਟਲ ਬਣਾਤੇ ਉੱਥੇ ਜਿੰਨਾ ਚਿਰ ਲੋਕਾਂ ਦੀ ਪ੍ਰੇਰਿਤ ਸ਼ਕਤੀ ਨਹੀਂ ਵੱਧਦੀ ਉਨ ਤੇ ਕੋਈ ਡਿਵੈਲਪਮੈਂਟ ਨਹੀਂ ਹੋ ਸਕਦੀ ਅੱਜ ਵੀ ਪੰਜਾਬ ਦੇ ਬੱਚੇ ਜਿਹੜੇ ਤੁਹਾਡੇ ਤੋਂ ਅੱਗੇ ਚੱਲਦੇ ਆ 6 ਚੱਲਦੇ 3 ਸਾਲ ਅੱਗੇ ਚੱਲਦੇ ਨੇ ਅਸੀਂ ਨੀ ਕਹਿੰਦੇ ਸਾਡੀ ਰਿਪੋਰਟ ਨੀ ਹੈਗੀ ਕੇਂਦਰ ਦੀ ਰਿਪੋਰਟ ਤੁਸੀਂ ਫੜਾ ਮਾਰੀ ਨਾ ਇਸੇ ਵਿੱਚ ਚੁੱਪ ਕਰਕੇ ਕੇਜਰੀਵਾਲ ਸਾਹਿਬ ਇਹ ਦੱਸ ਦਿਓ ਤੁਸੀਂ 8 ਸਾਲਾਂ ਦੇ ਵਿੱਚ ਕਿਹੜੀ ਵੱਡੀ ਇੰਡਸਟਰੀ ਲਾ ਕੇ ਜਾਂ ਵੱਡਾ ਕੰਮ ਕਰਕੇ ਜਿਹੜਾ ਤੁਸੀਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਦੱਸੋ ਕਿੰਨਾ ਰੁਜ਼ਗਾਰ ਦਿੱਤਾ ਹੈ ਜਿੰਨਾ ਚਿਰ ਲੋਕਾਂ ਦੀ ਪ੍ਰੇਰਿਤ ਸ਼ਕਤੀ ਨਹੀਂ ਵੱਧਦੀ ਉਨ ਚਿਰ ਕੋਈ ਵਿਕਾਸ ਦੀ ਗੱਲ ਨਹੀਂ ਕਰ ਸਕਦੇ ਇਸ ਕਰਕੇ ਇਹ ਭਗਤ ਸਿੰਘ ਹੋ ਸਕਦੇ ਇਹ ਕਹਿੰਦੇ ਕਿ ਸਿਸੋਦੀਆ ਸਾਹਿਬ ਨੂੰ ਤੇ ਮਾਂ ਜੋ ਸਤਿੰਦਰ ਜੈਨ ਨੂੰ ਪਤਨ ਤੋਂ ਪੁੱਛਣ ਦਿੱਤਾ ਜਾ ਰਿਹਾ ਹੈ ਦੇ ਦਿਓ ਪਰ ਜੋ ਫਿਰ ਜਾਂਦੇ ਕਿਤੇ ਪਰ ਪਰ ਸਰ ਥੋੜੀ ਆਵਾਜ਼ ਖਰਾਬ ਹੋ ਗਈ ਤਾਰ ਇਣਗੀ ਜਾਉਦੀ ਹੈਲੋ ਹਾਂਜੀ ਥੋੜੀ ਜਿਹੀ ਸਮੱਸਿਆ ਆਈ ਆ ਅਖੀਰ ਦੇ ਵਿੱਚ ਪਰੰਤੂ ਪਟ ਸਾਹਿਬ ਇੱਥੇ ਹੋ ਹਾਂਜੀ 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 ਹੁਣ ਕਲੀਅਰ ਹੋ ਗਈ ਆਵਾਜ਼ ਤੁਹਾਡੀ ਹਾਂਜੀ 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 ਮੈਂ ਇਹੀ ਗੱਲ ਕਹਿੰਦਾ ਵਾ ਭਗਤ ਸਿੰਘ ਦਾ ਪਰਿਵਾਰ ਭਗਵੰਤ ਮਾਨ ਜੀ ਤੁਹਾਨੂੰ ਮਿਲਣ ਵਾਸਤੇ ਆਇਆ ਭਗਤ ਸਿੰਘ ਵਰਗੀ ਦਸਤਾਰ ਚ ਜਾ ਕੇ ਭਗਤ ਸਿੰਘ ਨਹੀਂ ਬੰਦਾ ਬਣ ਜਾਂਦਾ ਜਿਹੜੀ ਉਹਦੀ ਵਿਚਾਰਧਾਰਾ ਨੂੰ ਪੜ੍ਹੋ ਉਹਨੇ ਕੀ ਕਿਹਾ ਸੀਗਾ ਤੁਹਾਨੂੰ ਪਰਿਵਾਰ ਮਿਲਣ ਵਾਸਤੇ ਆ ਤੁਸੀਂ ਪਰਿਵਾਰ ਨੂੰ ਮਿਲੇ ਹੀ ਨਹੀਂ ਜੇ ਨਹੀਂ ਪਤਾ ਲੱਗਾ ਅਗਲੇ ਦਿਨ ਅਖਬਾਰਾਂ ਦੀ ਖਬਰਾਂ ਛਪ ਕੇ ਤੁਸੀਂ ਅਗਲੇ ਜਾ ਕੇ ਮਿਲ ਲਓ ਜਾ ਕੇ ਕਿਉਂ ਨੀ ਮਿਲੇ ਤੁਸੀਂ ਤੇ ਤੁਸੀਂ ਕਹਿੰਦੇ ਜੀ ਭਗਤ ਸਿੰਘ ਦੇ ਪੂਰਨੇ ਤੇ ਕਿਹੜੇ ਪੂਰਨੇ ਤੇ ਚੱਲਦੇ ਭਗਤ ਸਿੰਘ ਦੇ ਵਾਰਸ ਆ ਪੂਰਨੇ ਤੇ ਚਲੋ ਵੱਖਰੀ ਗੱਲ ਵਾਰਸ ਬਣ ਕੇ ਵਾਰਸ ਕਿਹੜੇ ਹੈਗੇ ਤੁਹਾਨੂੰ ਦੱਸ ਦੇ ਭਗਤ ਸਿੰਘ ਕੀ ਭਗਤ ਸਿੰਘ ਰੀਸ ਕਰ ਸਕਦੇ ਨੇ ਚਲੋ ਤੁਸੀਂ ਤਾਂ ਪੂਰੀ ਡਿਟੇਲ ਦੇ ਵਿੱਚ ਲੇਖਾ ਜੋਖਾ ਪੋਤੜੇ ਫੋਲ ਦਿੱਤੇ ਆ ਹੁਣ ਕਦੇ ਕਦੇ ਪੜ੍ਹਨ ਨੂੰ ਮਿਲਦਾ ਹੁੰਦਾ ਸੀਗਾ ਦੇਸ਼ ਜਲ ਰਿਹਾ ਹੈ ਨੀਰੂ ਬੰਸਰੀ ਵਜਾ ਰਿਹਾ ਹੈ ਪਤਾ ਨਹੀਂ ਸਾਡੇ ਪੰਜਾਬ ਦੇ ਪੱਤਰਕਾਰ ਕਿੱਥੇ ਚਲ ਗਏ ਨੀਰੂ ਬੰਸਰੀ ਵਜਾ ਰਿਹਾ ਥੱਲੇ ਕ੍ਰਿਟੀਸਾਈਜ਼ ਕੀਤਾ ਹੁੰਦਾ ਸੀਗਾ ਸਾਰੀਆਂ ਸਰਕਾਰਾਂ ਨੂੰ ਪਰੰਤੂ ਹੁਣ ਉਹ ਕਲਮਾਂ ਪਤਾ ਨਹੀਂ ਸਿਆਹੀ ਮੁੱਕ ਗਈ ਆ ਜਾਂ ਫਿਰ
स्याही दूजी पै गई है खून पीण वाले दी। रब जाने मध्य प्रदेश दे जिले दे विच बकायदा तौर ते प्रेस क्लब दे बाहर बोर्ड ला के लिखता ओए मोदी गोदी मीडिया वाले तुहाडी एंट्री बैन है दसो बोर्ड लिख के लाता छड्डो चिंता करी सरकारां दी लोक सेवा करो जे कर सकदे हो जे प्रेस क्लब दे उत्ते ए बोर्ड लग गया ते की जवाब देणगे लोक बहुत शुक्रिया पटी साहब मेरे ख्याल पूरी डिटेल च गलबात हो गई है थोड़ा बहुत बहुत धन्यवाद सत श्री अकाल शुक्रिया तुसी सुन रहे हो चावला न्यूज़ नेटवर्क टोरंटो CNN टोरंटो